ये सारी बट ते बताऊंगा दे बूटे लाए ने पिछले साल अक्टूबर नवंबर से चंडीगढ़ जाते होंगे सके हफ्ते दो तीन दिन बस अंबराले लेते थे 10 बूटे 100 रुपये के मैं ज़्यादा ये 9 बूटे ने एक इतने वो गल सुक गया बाकी 9 हो गए बहुत वधिया लगते हैं इन्हू बताऊँगा इतनी 3-4 घर रच के खाते हैं आ कई आ कद्दू दिया बेलां ने बलेट लाइया सी उधर परे चप्पण कद्दू दिया ने ये जेड़ा बंगालिया को बीन होंदी आ वो वाला कद्दू है लेडी फिंगर भिंडी भिंडी का क्यारा लसन पट के क्यारा भिंडी का लाता सी प्याज बट के शिमला मिर्च लाइया सी नाले दुइया शिमला मिर्च मीह पै गया पानी खड़ गया खासा सुक गई दोबारा पनीरी लैके लावे चप्पण कद्दू दिया बेलां ने चप्पण जे होंगे कद्दू तां इहनू चप्पण कद्दू कहिंदे ने बहुत उतरिया अदकी हुण तां थोड़ा सुकन लग गया बेलां चप्पिया जहा हों ऐसा बहुत कद्दू उतरे ने इन्हों दो टब्बर तो किन्ने खा हो जाएंगे फिर आले दुआले आंढ़ गुआंढ च जेड़े काम करते उन्होंने बढ़ते खीरे दियां वेलां ने ककड़ी दी लाल जी भुंडी खा गई ककड़ी दियां बेलां कोई होनी दित्तियां खीरे लगे ने थोड़े थोड़े दूजे तोड़ ली दे दो तीन आ पता नहीं शुगर वाला दरख्त पता नहीं जाना उन्होंने की आ एक आ बूटा टमाटर का आ टींडे बीजे हुए ने छोटी छोटिया ने बेलां ये आ एक करेले की बेल आ चढ़न डक्का लाया मरूद ते क्यों चढ़ाते मरूद ते करेले आड़ू ने बाले आड़ू ने उतरे ने अदकी दो दिन घर खाते ने रज के रोज मैं 10-15 खा जाना ਸਪੋਟਾਂ ਲਾਈਆਂ ਨੇ ਸਾਰੀ ਟਾਹਣੀ ਝੁੱਕ ਗਈ ਫਲਾਂ ਨਾਲ ਪੱਕ ਰਹੇ ਨੇ ਹੌਲੀ ਹੌਲੀ ਗੁੱਛਿਆਂ ਦੇ ਗੁੱਛੇ ਇਹ ਬਾਲਟੀ ਝਾੜੂ ਤੋੜ ਹੋ ਰਹੇ ਨੇ ਇੱਧਰ ਖੜੀ ਹੋ ਆੜੂ ਲੈ ਕੇ ਆ ਵੱਢ ਦੇ ਇੱਧਰਲੇ ਪਾਸੇ ਤਾਂ ਲੋਕਾਂ ਨੂੰ ਵੰਡਣੇ ਨੇ ਤਾਂ ਜਾ ਕੇ ਫਿਸ ਜਾਣੇ ਆ ਸੱਟਣ ਦਾ ਲੋ ਉੱਪਰ ਦੇਖੋ ਕਾਕੀ ਵੇਗੇ ਉੱਪਰ ਦੇਖੋ ਉਹ ਆ ਤੋਂ ਆ ਦੇ ਉੱਪਰ ਵੱਡੇ ਵੱਡੇ ਨੇ ਆ ਦੇਖੋ ਕਿੰਨੇ ਸੋਹਣੇ ਨੇ ਕੀ ਖਾਤਾ ਜਾ मैं निके नु भेज देने मैं थोड़ी वीडियो ओ ओ देख ओ जान मैं हुन तोड़ता तो हैगा तू बाले कुछ है आ टाणी नु तो ना बहुत ही पीले पीले पर पहने आ जेड़ा मैं तोड़े ता बाले मीठा और बहुत मीठे ने अब तो कुत्ता है ये अब तो कुत्ता की जानदे ने ओए कड्डा ल पे वरका ऑलरेडी देख सो आ बहुत स्वाद हो मनिंदर
ਤੇ ਜਾਇ ਲੋ ਜਿਹੜਾ ਹੈ ਆ ਧਨੀਆ ਬੀਜਿਆ ਹੋਇਆ ਹਰਾ ਧਨੀਆ ਸਬਜ਼ੀ ਜੀ ਪਾਉਣ ਨੂੰ ਇੱਥੇ ਮੇਥੇ ਲਾਏ ਸੀਗੇ ਉਹ ਸੁੱਕ ਕੇ ਪੱਟ ਕੇ ਫਿਰ ਇੱਥੇ ਵੀ ਧਨੀਆ ਲਾਤਾ ਸੁੱਕੇ ਨਹੀਂ ਮਤਲਬ ਹੋਈ ਨਹੀਂ ਸੀ ਆ ਨਿੰਬੂ ਆ ਆ ਨਿੰਬੂ ਥੱਲੇ ਪੁਦੀਨਾ ਅਮਰੂਦ ਦੇ ਬੂਟੇ ਉੱਗੇ ਆ ਤੂਤ ਆ ਅਮਰੂਦ ਦਾ ਬੂਟਾ ਲਾਇਆ ਹੋਇਆ ਆਲੂ ਵੀਰਾ ਕੁਮਾਰ ਕਹਿੰਦੇ ਆ ਕੁਮਾਰ ਆਹ ਪਾਲਕ ਦਾ ਬੀਜ ਛੱਡਿਆ ਹੋਇਆ ਪਾਲਕ ਬੀਜੀ ਹੋਈ ਸੀਗੀ ਸਿਆਣਾ 'ਚ ਇੱਥੇ ਅਜੇ ਤਾਂ ਜਗ੍ਹਾ ਖਾਲੀ ਹੋਈ ਆ ਲਾਵਾਂਗੇ ਆਹ ਉਹਦੀਆਂ ਮੇਲਾਂ ਨੇ ਖੀਰੇ ਦੀਆਂ ਤਿੰਨ ਮੋਟਰ ਆ ਸਮਰਸੀਬਲ ਨਵਾਂ ਬੂਟਾ ਲਾਇਆ ਅੰਬ ਅਜੇ ਦੋ ਤਿੰਨ ਦਿਨ ਹੋਏ ਨੇ ਇਹਨੂੰ ਲਾਏ ਨੂੰ ਅੰਬ ਪਹਿਲਾਂ ਲਾਏ ਸੀ ਸੁੱਕ ਗਿਆ ਆਹ ਲਾਇਆ ਸੀਗਾ ਸਿਆਣਾ 'ਚ ਔਲਾ ਇਹ ਹੁਣ ਫੁੱਟਣ ਲੱਗਿਆ ਖਾਣੀ ਸਪਰੇਅ ਕੀਤੀ ਸੀ ਉਹ ਸਪਰੇਅ ਪੈ ਗਈ ਸੀ ਅਤੇ ਮੇਰੇ ਤੋਂ ਮੈਂ ਹੀ ਸੁਕਾਤਾ ਸੀਗਾ ਪਰ ਸੁੱਕਿਆ ਨਹੀਂ ਗਾ ਹੋਣ ਲੱਗ ਗਿਆ ਹੁਣ ਫਿਰ ਆਹ ਟਮਾਟਰ ਦੇ ਬੂਟੇ ਆਹ ਆਪ ਹੀ ਉੱਗੇ ਹੋਏ ਨੇ ਅੰਦਰ ਲਾਏ ਸੀਗੇ ਉਹ ਸੁੱਕ ਗਏ ਹੱਡ ਸੁੱਕ ਗਿਆ ਸੀ ਇਹਨੂੰ ਬਿਮਾਰੀ ਪੈ ਗਈ ਸੀਗੀ ਇਹਦੇ ਜਿੰਨਾ ਚਿਰ ਨਵਾਂ ਫੁੱਟਦਾ ਇਹ ਵੀ ਟਮਾਟਰ ਆ ਆਹ ਟਮਾਟਰ ਨੇ ਆਹ ਵੀ ਟਮਾਟਰ ਨੇ ਟਮਾਟਰ ਦਾ ਬਹੁਤ 7-8 ਕਿਲੋ ਦਿੱਤੇ ਟਮਾਟਰ ਬੂਟੇ ਬਹੁਤ ਸੀਗੇ ਟਮਾਟਰਾਂ ਦੇ ਆਹ ਅਮਰੂਦ ਆ ਛੋਟਾ ਇਹ ਵੀ ਮੈਂ ਲਾਇਆ ਸੀਗਾ ਐਤਕੀ ਆਹ ਕਿੰਨੂ ਪਹਿਲੇ ਸਾਲ ਤਾਂ ਇਹਦੇ 'ਤੇ ਬਹੁਤ ਕਿੰਨੂ ਲੱਗੇ ਨੇ ਹੁਣ ਵੀ ਲੱਗੇ ਨੇ ਛੋਟੇ ਛੋਟੇ ਆਦੇ ਪਹਿਲੇ ਸਾਲ ਫਿਰ ਇਹਨੇ 2 ਸਾਲ ਸੁੱਕ ਗਈਆਂ ਟਾਹਣੀਆਂ ਜੀਆਂ ਹੁਣ ਐਤਕੀ ਫਿਰ ਫੁੱਟਣ ਲੱਗਿਆ ਦੁਬਾਰਾ ਤੋਂ ਉਹ ਕੇਲਾ ਛੋਟਾ ਜਿਹਾ ਲਾਇਆ ਸੀਗਾ ਬਹੁਤ ਦੁਖੀ ਕੀਤਾ ਇੰਨਾ ਫੈਲ ਗਿਆ ਇਹ ਫਿਰ ਵੱਢ ਕੇ ਜੜ੍ਹਾਂ 'ਚ ਅੱਗ ਲਾਤੀ ਸੀਗੀ ਫਿਰ ਫੁੱਟਿਆ ਆ ਬਹੁਤ ਕੇਲੇ ਤਾਂ ਲੱਗਦੇ ਇਹਨੂੰ ਵੀ ਬਹੁਤ ਵੱਡੇ ਵੱਡੇ ਗੁੱਛੇ ਆਪੇ ਪੱਕ ਕੇ ਫਿਰ ਤੋੜ ਕੇ ਖਾਂਦੇ ਆ ਥੋੜ੍ਹਾ ਸੱਪਾਂ ਸੁੱਪਾਂ ਦਾ ਡਰ ਰਹਿੰਦਾ ਤਾਂ ਪੱਟਦਾ ਸੀਗਾ ਪਰ ਫਿਰ ਸੋਚਿਆ ਵੀ ਚੱਲ ਛੱਡ ਕਾਹਨੂੰ ਵੱਟਣਾ ਆਪੇ ਹੀ ਹੁੰਦਾ ਆਹ ਜਾਮਣ ਆਹ ਅਮਰੂਦ ਆ ਅੰਬ ਦੇ ਨਾਲ ਕਾ ਜਾਮਣ ਅੰਦਰ ਇਹ ਦੋ ਜਾਮਣਾਂ 2015 'ਚ ਲਾਈਆਂ ਸੀ ਅਗਸਤ 'ਚ ਪਿਛਲੇ ਸਾਲ ਇਹਨੂੰ 10-15 ਜਾਮਣਾਂ ਲੱਗੀਆਂ ਸੀ ਐਤਕੀ ਵੀ ਥੋੜ੍ਹੀਆਂ ਲੱਗੀਆਂ ਨੇ ਬੋਰ ਨਹੀਂ ਪੈਂਦਾ ਹੈਗਾ ਕਰਦੇ ਕਹਿੰਦੇ ਪੱਟਣੀ ਆ ਮਹਾਂ ਭਾਈ ਪੱਟਣੀ ਪੁੱਟਣੀ ਤਾਂ ਹੈ ਨਹੀਂ ਇਹ ਬੂਟੇ ਬਾਟੇ ਪੱਟਣ ਨੂੰ ਬਹੁਤ ਤੇਜ਼ ਰਹਿੰਦੇ ਨੇ ਆ ਨਾਲੇ ਨਿੰਮ ਖੜੀ ਆ ਆ ਮੋਟਰ ਆਲੂ ਉਹ ਸਾਹਮਣੇ ਫਿਰ ਬੂਟੇ ਆ ਗਏ ਆ ਸਜਾਵਟੀ ਜੀ ਵਾਲਾ ਇਹਦੀ ਜੜ 'ਚ ਟਮਾਟਰ ਸੀਗੇ ਹੁਣ ਸੁੱਕ ਗਏ ਅਮਰੂਦ ਆ ਇਹਦੀ ਜੜ 'ਚ ਵੀ ਟਮਾਟਰ ਸੀਗਾ ਕੇਲੇ ਲਾਇਆ ਆ ਮਿਰਚਾਂ ਨੇ ਮਿਰਚਾਂ ਆਹ ਕੁਮਾਰ ਉਹ ਵੀ ਮਿਰਚ ਦਾ ਬੂਟਾ ਉਹ ਵੀ 2 ਗਮਲੇ 'ਚ ਮਿਰਚਾਂ ਨੇ ਆ ਨਿੰਬੂ ਇਹ ਹੁਣ ਫਲ ਪੈ ਗਿਆ ਇਹ ਜਾ ਕੇ ਪੱਕੂਗਾ ਨਵੰਬਰ ਦਸੰਬਰ ਜਨਵਰੀ ਫਰਵਰੀ 4 ਮਹੀਨੇ ਬਹੁਤ ਨਿੰਬੂ ਆਉਣਗੇ ਆਲੇ ਦੁਆਲੇ ਸਾਰਿਆਂ ਨੇ ਰਚ ਜਾਣਾ ਪਾਲਣੇ ਆ ਚਾਰ ਚੂਰ ਆਹ ਵੀ ਨਿੰਬੂ ਦਾ ਬੂਟਾ ਦੋਨੇ ਬੂਟਿਆਂ ਨੂੰ ਬਾਹਲੇ ਨਿੰਬੂ ਲੱਗਦੇ ਆ ਆਹ 2 ਗਮਲੇ ਸਜਾਵਟੀ ਜਿਹੇ ਪਏ ਨੇ ਇਹਨਾਂ 'ਚ ਵੀ ਉਹ ਜਿਹੜੇ ਖਾਲੀ ਗਮਲੇ ਪਏ ਨੇ ਉਹਨਾਂ 'ਚ ਵੀ ਟਮਾਟਰ ਸੀਗੇ ਖੀਰਿਆਂ 'ਤੇ ਉਹਨਾਂ ਦੀ ਵੇਲਾਂ ਸੀਗੀਆਂ ਕੱਖੜੀਆਂ ਦੀਆਂ ਆਹ ਛੋਕੇ ਨੇ 4 ਇਹਦੀ ਜੜ 'ਚ ਸੀਗੀ ਇੱਕ ਖੀਰਿਆਂ ਦੀ ਵੀਲ ਇਹਦੀ ਜੜ 'ਚ ਟਮਾਟਰ ਸੀਗਾ ਇਹ ਗਮਲੇ ਸੀਗੇ ਕੱਕੜੀਆਂ ਦੀਆਂ ਵੇਲਾਂ ਆਹ ਗਲਦੌਦੀ ਫੁੱਲਾਂ ਵਾਲਾ ਆਹ ਵੀ ਗਲਦੌਦੀ ਛੋਕਾ ਸੁੱਕ ਗਿਆ ਸੀਗਾ ਨਵਾਂ ਲਾਇਆ ਆਹ ਵੀ ਛੋਕਾ ਨਵਾਂ ਲਾਇਆ ਆਹ ਪੁਰਾਣੇ ਛੋਕੇ ਨੇ
गेंदा सुक गया बेचारा हूँ गर्मियों च पिछोका ना मान लाया ए जड़ च खीरा सी बहुत खीरे उतरे दो बेल नहीं खीरे दी अभिशोका ना मान लाया आ ये संतरा किन्नू किन्नू लगे हुए ने छोटे छोटे गराज पानी पाना होना